सत श्री अकाल जी, मोस्ट वेलकम, हैप्पी सीएम ब्लॉग दे विच स्वागत करते हैं जी। तुहाडा अपना चैनल हैप्पी सीएम ब्लॉग, असीं सारे ठीक ठाक हाँ जी। उम्मीद करते हैं तुसीं भी सारे ठीक ही होवोगे। अज जिहड़ी तुहाडे लई वीडियो लैके आए हैं असीं, ये नरोई सेहत दीआं सावधानियां, जिवें कि जिन्हां नूं पता उह सारे फॉलो कर रहे आ, वरत रहे आ, ते उह ठीक भी हो रहे आ। ते इस करके असी अज जिहड़े शुरू कीते नरोई सेहत दीआं जो भी मतलब चीज़ां लैणियां वह असी वीडियो पाया करांगे। ते अज तुहानूं दस्सांगे असी चरैता जिहड़ा किवें लैणा ते क्यों लैणा ते किन्ने दिन लैणा जी। चरैता एक इहो जी बूटी है जो कि तुहानूं पंसारी तों मिल जाऊगी। ते उह तुहाडा जे तुसी इहदा काढ़ा बना के पीओगे तां तुहाडे अपना शूगर दे लई बहुत फायदेमंद आ, शूगर नूं घटा दूगी, इह घट कर दिंदी है शूगर, जिहड़े शूगर दे रोगी है उहनां वास्ते फायदेमंद आ। ते तुसी इहदा काढ़ा बना के लै सकदे आ। लैणा किवें आ, इह महीने दे पहले 10 दिन लैणा, जिवें कि तुसी 1 तरीक तों शुरू कीता ते 10 तरीक तक 10 दिन पीना तुसी, ते उस तों बाद 20 दिन नहीं लैणा। तुसी दाल चीनी ते धनिए वाला काढ़ा पीने आ फिर तुसी इह नहीं लैणा, इन्हां दोनों चों एक चीज़ ही लैणी आ। ते ਇਹ ਜਿਹੜਾ ਕਾੜਾ ਗਾ ਇਹ ਸ਼ੂਗਰ ਨੂੰ ਠੀਕ ਕਰਦਾ, ਨਾਲੋਂ ਨਾਲ ਜਿਹੜਾ ਪੁਰਾਣਾ ਬੁਖਾਰ ਆ ਉਹਨੂੰ ਵੀ ਠੀਕ ਕਰਦਾ। ਇਹ ਬੁਖਾਰ ਦੇ ਵਿੱਚ ਇਹਨੂੰ ਤੁਸੀਂ ਲੈ ਸਕਦੇ ਆ, 2-3 ਦਿਨ ਲਗਾਤਾਰ ਲੈਣਾ, ਇਹਨੂੰ 2 ਵਾਰ ਵੀ ਪੀ ਸਕਦੇ ਆ ਦਿਨ ਦੇ ਵਿੱਚ ਥੋੜ੍ਹਾ ਥੋੜ੍ਹਾ ਬੋਇਲ ਕਰਕੇ। ਅਤੇ 1 ਗਲਾਸ ਪਾਣੀ ਦੇ ਵਿੱਚ ਬੋਇਲ ਕਰਨਾ ਇਹਨੂੰ ਤੁਸੀਂ, ਅਤੇ ਅੱਜ ਨਾਲ ਦੀ ਨਾਲ ਹੀ ਤੁਹਾਨੂੰ ਦੱਸਾਂਗੇ ਅਸੀਂ ਕਿਵੇਂ ਬੋਇਲ ਕਰਨਾ ਅਤੇ ਕਿਵੇਂ ਇਹ ਕਿਵੇਂ ਦਾ ਪੀਣਾ, ਖਾਲੀ ਪੇਟ ਇਹਨੂੰ ਲੈਣਾ ਅਸੀਂ। ਅਤੇ ਬਾਕੀ ਇਹ ਬਹੁਤ ਵਧੀਆ ਬੂਟੀ ਆ, ਅਤੇ ਇਹਦੇ ਨਾਲ ਜਿਹੜੀ ਸਰੀਰ ਦੀ ਗੰਦਗੀ ਹੋਰ ਵੀ ਆ, ਜਿਹੜੀ ਗੰਦਗੀ ਆ ਸਰੀਰ ਦੀ ਉਹ ਬਾਹਰ ਕੱਢ ਦਿੰਦਾ ਇਹ ਸਰੀਰ ਦੀ ਅੰਦਰੋਂ ਸਾਰਾ, ਜਿਹੜਾ ਆਪਣਾ ਪੇਟ ਰੋਗਾਂ ਵਾਸਤੇ ਇਹ ਸਹੀ ਆ, ਬਹੁਤ ਫਾਇਦੇਮੰਦ ਆ। ਇਸ ਕਰਕੇ ਆਓ ਜਾਣਦੇ ਹਾਂ ਆਪਾਂ ਇਹਨੂੰ ਕਿਵੇਂ ਤਿਆਰ ਕਰਨਾ ਅਤੇ ਕਿਵੇਂ ਪੀਣਾ, ਅਤੇ ਤੁਸੀਂ ਵੀ ਦੇਖੋ ਅਤੇ ਬਣਾ ਕੇ ਉਸ ਤਰ੍ਹਾਂ ਪੀਣਾ। ਕਈ ਭੈਣਾਂ ਸਾਨੂੰ ਕੈਂਪ ਦੇ ਵਿੱਚ ਪੁੱਛਦੀਆਂ ਹੁੰਦੀਆਂ ਵੀ ਕਿਵੇਂ ਪੀਣਾ ਜਾਂ ਕਿੰਨਾ ਪੀਣਾ, ਕਿੰਨੇ ਦਿਨ ਪੀਣਾ, ਨਹੀਂ ਪਤਾ ਲੱਗਦਾ। ਇਸ ਕਰਕੇ ਇਹ ਵੀਡੀਓ ਦੇਖੋ ਅਤੇ ਇਸੇ ਤਰ੍ਹਾਂ ਹੀ ਤੁਸੀਂ ਬੋਇਲ ਕਰਨਾ ਅਤੇ ਇਸ ਤਰ੍ਹਾਂ ਹੀ ਤੁਸੀਂ ਪੀਣਾ ਅਤੇ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ। ਨਰੋਈ ਸਿਹਤ ਦੀਆਂ ਸਾਰੀਆਂ ਸਾਵਧਾਨੀਆਂ ਫਾਲੋ ਕਰੋ, ਜਿਵੇਂ ਕਿ ਮੈਂ ਠੀਕ ਹੋਈ ਹਾਂ ਉਵੇਂ ਸਾਰੇ ਠੀਕ ਹੋਣਗੇ। ਸਾਰਿਆਂ ਨੂੰ ਫਰਕ ਪਊਗਾ ਪਰ ਟਾਈਮ ਲੱਗਦਾ, ਕੁਛ ਟਾਈਮ ਲੱਗਦਾ ਹਰ ਇੱਕ ਬਿਮਾਰੀ ਨੂੰ ਦੂਰ ਕਰਨ ਵਾਸਤੇ। ਹੌਲੀ ਹੌਲੀ ਜਿਹੜੀ ਬਿਮਾਰੀ ਆ ਹੌਲੀ ਹੌਲੀ ਠੀਕ ਹੁੰਦੀ ਹੈ। ਅਸੀਂ ਇਸ ਨਰੋਈ ਸਿਹਤ ਟੀਮ ਦੇ ਮੈਂਬਰਾਂ ਨਾਲ ਜੁੜੇ ਹੋਏ ਹਾਂ, ਸੰਜੀਵ ਸੇਤੀਆ ਜੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੇ ਨੁਸਖਿਆਂ ਸਦਕਾ ਅੱਜ ਅਸੀਂ ਠੀਕ ਹਾਂ, ਦਵਾਈਆਂ ਤੋਂ ਸਾਡਾ ਖਹਿੜਾ ਛੁੱਟਿਆ। ਅਤੇ ਤੁਸੀਂ ਵੀ ਆਪਣਾ ਦਵਾਈਆਂ ਤੋਂ ਖਹਿੜਾ ਛੁਡਵਾਓ। ਇਹ ਜਿਸ ਤਰ੍ਹਾਂ ਵੀ ਉਹ ਕਹਿੰਦੇ ਆ, ਜਿੰਨੀਆਂ ਵੀ ਚੀਜ਼ਾਂ ਵਰਤਣ ਵਾਸਤੇ ਉਵੇਂ ਦੀ ਉਵੇਂ ਤੁਸੀਂ ਉਹ ਲਓ ਅਤੇ ਨਾਲ ਦੀ ਨਾਲ ਤੁਸੀਂ ਹੌਲੀ ਹੌਲੀ ਠੀਕ ਹੋਣ ਲੱਗ ਜਾਓਗੇ। ਚਲੋ ਫਿਰ ਆਪਾਂ ਦੇਖਦੇ ਹਾਂ ਵੀ ਕਾੜਾ ਕਿਵੇਂ ਬਣਾਉਣਾ ਜੀ। ਹਾਂਜੀ, ਆਪਾਂ ਹੁਣ 1 ਬਰਤਨ ਦੇ ਵਿੱਚ 1 ਗਲਾਸ ਪਾਣੀ ਲੈਣਾ। ਆਹ ਦੇਖੋ ਹੁਣ 1 ਗਲਾਸ ਪਾਣੀ ਲੈ ਲਿਆ ਆਪਾਂ, ਅਤੇ ਆਹ ਥੋੜ੍ਹਾ ਜਿਹਾ ਚਰੈਤਾ ਪਾਉਣਾ ਆਪਾਂ। ਇੰਨਾ ਕੀ ਪਾਉਣਾ, ਬਸ 2 ਕੁ ਡੱਕੇ, ਜ਼ਿਆਦਾ ਨਹੀਂ ਪਾਉਣਾ। ਅਤੇ ਹੁਣ ਆਪਾਂ ਗੈਸ ਚਲਾ ਕੇ ਇਹਨੂੰ ਉੱਪਰ ਰੱਖ ਦੇਵਾਂਗੇ ਅਤੇ ਕੁਛ ਚਿਰ ਇਹਨੂੰ ਬੋਇਲ ਕਰਾਂਗੇ। ਇਹ ਬੋਇਲ ਹੋਣ ਲੱਗ ਗਿਆ ਜੀ। ਇਹ ਦੇਖ ਲਓ ਬੋਇਲ ਹੋ ਕੇ ਅੱਧਾ ਰਹਿ ਜਾਣਾ ਬਿਲਕੁਲ। ਜਦੋਂ ਅੱਧਾ ਰਹਿ ਗਿਆ ਉਦੋਂ ਤੁਸੀਂ ਇਹਨੂੰ ਪੁਣ ਲੈਣਾ। ਪੁਣ ਕੇ ਤੇ ਆ ਦੇਖੋ ਇੰਨਾ ਬਣ ਜੂ
ਇਹ ਪੀ ਲੈਣਾ। ਕੌੜਾ ਜ਼ਰੂਰ ਹੁੰਦਾ ਥੋੜ੍ਹਾ, ਅਤੇ ਪਰ ਕੋਲ ਪਾਣੀ ਰੱਖੋ ਥੋੜ੍ਹਾ ਜਿਹਾ ਹੋਕਾ, ਉਹ ਨੋਰਮਲ ਪਾਣੀ ਪੀ ਲਿਓ। ਜਿਨ੍ਹਾਂ ਦਾ ਵੀ ਕੋਲੈਸਟ੍ਰੋਲ ਵੱਧਦਾ ਜਾਂ ਖੂਨ ਗਾੜਾ ਬੀ ਪੀ ਹਾਈ ਹੁੰਦਾ, ਉਹ ਇਸ ਨਾਲ ਠੀਕ ਹੋ ਜਾਂਦਾ, ਸ਼ੂਗਰ ਠੀਕ ਹੋ ਜਾਂਦਾ। ਤੁਸੀਂ ਪੀ ਕੇ ਦੇਖਣਾ ਅਤੇ ਉਸ ਤੋਂ ਬਾਅਦ ਦੱਸਣਾ ਵੀ ਕਿਵੇਂ ਦਾ ਲੱਗਿਆ ਇਹ, ਕਿਵੇਂ ਠੀਕ ਹੋਏ ਅਸੀਂ। ਅਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਥੈਂਕਸ ਫੋਰ ਵਾਚਿੰਗ, ਧੰਨਵਾਦ।